ਨਹੀਂ ਤੈਨੂੰ? ਮੁੜਨੇ ਵਾਲਾ ਟਾਈਲਾਂ ਦੀ ਫੈਕਟਰੀ ਆ ਸਸਤੇ ਫੈਕਟਰੀ ਵਾਲੇ ਤਾਂ ਲੋਕਾਂ ਨੂੰ ਸਸਤਾ ਦੇਣ ਲੱਗੇ ਤਾਂ ਉਹਨਾਂ ਦਾ ਕੰਮ ਹੋ ਗਿਆ। ਰਾਤ ਦੇ ਤੁਰੇ ਤਾਂ ਫਿਰ ਆਪਾਂ ਸਵੇਰ ਨੂੰ ਪਹੁੰਚਦੇ ਹਾਂ ਨਾ 5.5 ਘੰਟੇ ਹੋ ਗਏ ਤੁਰੇ ਨੂੰ। ਮੈਂ ਕਿਹਾ 5.5 ਘੰਟੇ ਹੋ ਚੁੱਕੇ ਤੁਰੇ ਨੂੰ। 6 ਘੰਟੇ ਚ ਬੰਦਾ ਦਿੱਲੀ ਪਹੁੰਚ ਜਾਂਦਾ ਅੱਧੇ ਘੰਟੇ ਤੱਕ ਉੱਥੇ ਜਾਂਦਾ ਫਿਰ ਨਾਨਕਸਰ ਬਾਬੇ ਨੂੰ ਵੀ ਤਾਂ ਮਿਲੇ ਆ, ਉਹਨੂੰ ਕਾਹਦੇ ਬਾਬੇ ਆ? ਘੰਟੇ ਲੱਗ ਜਾਂਦੇ ਕਰਕੇ ਆਰਾਮ 1 घंटा शायद हमारा वैसा लगा। 5.5 से 4.5 घंटे ਚ ਆ ਜਾਣਾ ਸੀ। ਉਦਾਂ ਆ ਲੈਣੀ ਸੀਗੀ ਆ ਜਾਂਦੀ ਜਿਹੜੀ ਆ ਜਾਂਦੀ ਆ ਇੰਡੀਕੋ ਵੀ ਹੈਗਾ ਇੰਡੀਕਾ ਵੀ ਹੈਗੀ ਉਹ ਕਾਰ ਦੋ ਆ ਇਹ ਬੜੀ ਗੰਦੀ ਸੜਕ ਆ, ਬੜਾ ਗੰਦਾ ਮੋੜ ਆ। ਬੱਸ ਵਾਲੇ ਨੇ ਖੜੀ ਕਰ ਦੇਣੀ ਅੱਗੇ ਨਾ ਕਿ ਉਹਨਾਂ ਦੀ ਵਾਈਫ ਬੱਚਾ ਜਾਂ ਫੈਮਿਲੀ। ਨਹੀਂ ਮੇਰੇ ਕੋਲ ਪ੍ਰੂਫ ਹੈ ਜੀ ਜਨੈਲ ਕੁਝ ਵੀ ਹੋਰ ਪਿਆ